ਜੀ ਕੀ ਨਾਮ ਕੀ ਹੈ ਤੁਹਾਡਾ ਜੀ? ਮੇਰਾ ਨਾਮ ਪੱਪੂ ਹੈ ਜੀ। ਪੱਪੂ ਜੀ, ਕੀ ਗੱਲਬਾਤ ਹੋਈ ਹੈ, ਕਿਹਦੇ ਬੱਚੇ ਸੀ, ਕੀ ਨਾਮ ਸੀ ਉਹਨਾਂ ਦਾ? ਮੇਰੇ ਭਰਾ ਦੇ ਬੱਚੇ ਸੀ। ਤੁਹਾਡੇ ਭਰਾ ਦਾ ਕੀ ਨਾਮ ਹੈ? ਤੇਜਿੰਦਰ ਕੁਮਾਰ ਜੀ, ਕਿੰਦੀ। ਅੱਛਾ ਜੀ। ਤੇ ਸ਼ਾਮ ਨੂੰ ਖੇਡਦੇ ਖੇਡਦੇ ਬੱਚੇ ਬਸ ਮਹੱਲੇ 'ਚੋਂ ਗਾਇਬ ਹੋ ਗਏ। ਬਾਅਦ 'ਚ ਦੂਜੇ ਬੱਚੇ ਜਿਹੜੇ ਨਾਲ ਦੇ ਮੁੜੇ ਆਏ ਸੀਗੇ, ਉਹਨਾਂ ਨੂੰ ਅਸੀਂ ਪੁੱਛਿਆ, ਕਹਿੰਦੇ ਪਾਰਕ 'ਚ ਬੈਠੇ ਵੀ ਉੱਥੋਂ ਅਸੀਂ ਦੁਬਾਰਾ ਦੇਖਣ ਗਏ, ਪਾਰਕ 'ਚ ਤਾਂ ਕੁਛ ਇਹ ਨਹੀਂ ਸੀਗਾ ਵੀ, ਕਾਫੀ ਟਾਈਮ ਹੋ ਗਿਆ ਸੀ 9-9:30 ਦਾ। ਉਸ ਤੋਂ ਬਾਅਦ ਅਸੀਂ ਆਸੇ ਪਾਸੇ ਵੀ ਦੇਖਿਆ, ਗੁਰਦੁਆਰੇ ਵਾਲੀ ਪਾਰਕ 'ਚ ਵੀ ਦੇਖਿਆ, ਉੱਥੇ ਵੀ ਕਿਤੇ ਸਾਨੂੰ ਮਿਲਿਆ। ਕਿੰਨੇ ਬੱਚੇ ਖੇਡਣ ਗਏ ਸੀ, ਕੀ ਕੀ ਨਾਮ ਸੀ ਬੱਚਿਆਂ ਦੇ? ਬੱਚੇ ਇੱਕ ਦਾ ਨਾਮ ਤਾਂ ਮ੍ਰਿਤਕ ਬੱਚਿਆਂ ਦੇ ਨਾਮ ਕੀ ਸੀ? ਮ੍ਰਿਤਕ ਦੇ ਹੈਗਾ ਇੱਕ ਦਾ ਮੰਨੂ, ਇੱਕ ਸਾਹਿਲ। ਸਾਹਿਲ ਵੱਡਾ, ਮੰਨੂ ਛੋਟਾ। ਕਿੰਨੇ ਬੱਚੇ ਖੇਡਣ ਗਏ ਸੀ? ਬੱਚੇ 5 ਬੱਚੇ ਖੇਡਣ ਗਏ। ਫਿਰ ਪਤਾ ਕਿਵੇਂ ਲੱਗਿਆ? ਅਤੇ ਉਹ ਅਸੀਂ ਸੁਬਹਾ ਗੁਰਦੁਆਰੇ 'ਚ ਆਵਾਜ਼ ਦਵਾ ਦਈਏ, ਆਵਾਜ਼ ਦਵਾਉਂਦੇ ਮੇਰਾ ਧਿਆਨ ਕੁਦਰਤੀ ਸਰੋਵਰ ਵੱਲ ਨਹੀਂ ਪੈ ਗਿਆ, ਮੈਂ ਦੇਖ ਲਵਾਂ ਇੱਧਰ ਕਿਤੇ ਇੱਥੇ ਨਾ ਕਿਤੇ ਬੈਠੇ ਹੋਣ ਲੁਕੇ। ਡਰਦਾ ਬੱਚਾ ਲੁਕੇ ਬਹਿ ਜਾਂਦਾ। ਮੈਨੂੰ ਸਾਹਮਣੇ ਚੱਪਲਾਂ ਦਿਸੀਆਂ, ਕੱਪੜੇ ਮੈਨੂੰ ਕੋਈ ਉੱਥੇ ਪਾਣੀ 'ਤੇ ਤੈਰਦਾ ਦਿਸਿਆ। ਮੈਂ ਗੌਰ ਨਾਲ ਦੇਖਿਆ ਤਾਂ ਮੈਨੂੰ ਯਕੀਨ ਜਿਹਾ ਹੋ ਗਿਆ ਮੈਂ ਬੱਚਾ ਹੀ ਹੈ। ਚੱਪਲਾਂ ਦੇਖ ਕੇ ਪੱਕਾ ਹੀ ਹੋ ਗਿਆ ਸੀ ਮੈਂ ਬੱਚਾ ਸਾਡਾ ਹੀ ਹੈ। ਉਸ ਤੋਂ ਬਾਅਦ ਫਿਰ ਕੁਛ ਉੱਥੇ ਬੰਦੇ ਖੜ੍ਹੇ ਸੀ, ਉਹਨਾਂ ਨੇ ਕਢਾ ਤਾ ਬੱਚਾ। ਹਾਂਜੀ, ਕੀ ਸਰ ਮਾਮਲਾ ਕੀ ਹੈ ਸਰ? ਆਈ ਦੋ ਨਾ ਡੈੱਡ ਬੋਡੀਆਂ ਮਿਲਿਆ ਜੀ ਸਰੋਵਰ 'ਚ, ਆਪਣੇ ਦੋਨੇ ਸਕੇ ਭਰਾ ਜੀ। ਇੱਕ ਦਾ ਨਾਂ ਬੱਚਾ 9 ਦਾ, ਦੂਜਾ ਬੱਚਾ 10 ਦਾ। ਕੱਲ੍ਹ ਕਿਤੇ ਖੇਡਣ ਲਈ ਗਏ ਸੀਗੇ, ਫਿਰ ਸਰੋਵਰ ਅੱਜ ਲੱਛ ਮਿਲ ਗਈਆਂ ਇਹਨਾਂ ਦੀਆਂ, ਲੈ ਕੇ ਇੱਥੇ ਸਿਵਲ ਹਸਪਤਾਲ ਲਵਾ ਦੀਆਂ ਜੀ, ਅਤੇ ਘਰ ਵੀ ਕਰ ਰਹੇ ਉਹਨਾਂ ਦੀ। ਮੈਂ ਰਮੇਸ਼ ਕੁਮਾਰ, MC ਵਾਰਡ ਨੰਬਰ 12, ਗਿੱਦੜਵਾ। ਹਾਂਜੀ, ਕੀ ਗੱਲਬਾਤ ਹੋਈ ਹੈ ਤੁਹਾਡੇ ਮੁਹੱਲੇ ਦੇ ਵਿੱਚ? ਛੋਟੀ ਛੋਟੀ ਗੱਲਬਾਤ, ਕੱਲ੍ਹ ਬੱਚੇ ਖੇਡਣ ਗਏ ਆ ਜੀ, ਕਹਿੰਦੇ ਅਸੀਂ ਮੇਲਾ ਦੇਖ ਕੇ ਆਉਣਾ, ਅਤੇ ਉਹ ਕਹਿੰਦੇ ਚਲੋ ਬੱਚੇ ਜਾਂਦੇ ਆ, ਕਹਿੰਦੇ ਖੇਡ ਆਓ ਭਾਈ। ਅਤੇ ਰਾਤ ਨੂੰ 9-10 ਵਜੇ ਤੱਕ ਉਹ ਬੱਚੇ ਵਾਪਸ ਨਹੀਂ ਪੜਦੇ, ਘਰਦਿਆਂ ਨੇ ਬਹੁਤ ਭਾਲ ਕੀਤੀ, ਥਾਣੇ ਵੀ ਗਏ, ਸਾਰੇ ਪਾਸੇ ਭਾਲ ਕਰਕੇ ਆਏ ਆ, ਅਤੇ ਉਹਨਾਂ ਨੂੰ ਮਿਲਿਆ ਨਹੀਂ। ਉਹ ਰਾਤ 1 ਵਜੇ ਤੱਕ ਭਾਲ ਕਰੇ ਹੋਏ, ਅਤੇ ਕੰਪਲੇਂਟ ਕਰ ਦਿੱਤੀ ਸੀ? ਕੰਪਲੇਂਟ ਦਿੱਤੀ ਹੋਈ ਹੈ, ਸੁਬਹਾ ਵੀ ਦੇ ਕੇ ਆਏ। ਅੱਛਾ, ਪੁਲਿਸ ਵੀ ਆ ਗਈ ਸੀ ਸੁਬਹਾ ਹੀ, ਅਤੇ ਉਹ ਜਿਹੜਾ ਸਵੇਰੇ ਨਾ ਇਹਨਾਂ ਕੋਲ ਕੋਈ ਫੋਨ ਆਇਆ, ਅਤੇ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਨੇ ਦੋ ਬੱਚਿਆਂ ਦੀ ਡੈੱਡ ਬੋਡੀਆਂ ਆਪਣੇ ਗੁਰਦੁਆਰਾ ਸਾਹਿਬ 'ਚ ਤੈਰੀ ਜਾਂਦੀ ਹੈ ਤਲਾਅ ਦੇ ਵਿੱਚ, ਅਤੇ ਉਦੋਂ ਜਦੋਂ ਇਹਨਾਂ ਨੂੰ ਜਾ ਕੇ ਦੇਖਿਆ ਤਾਂ ਉਹੀ ਬੱਚੇ ਸੀ ਦੋਨੇ, ਇੱਕ 9 ਦਾ ਸੀ, ਇੱਕ 10 ਦਾ ਸੀ। ਗੱਲ ਕਰੀਏ ਕਹਿੰਦੇ ਬੱਚੇ ਸੀਗੇ? ਇਹ ਤਜਿੰਦਰ ਸਿੰਘ ਹੈ ਜੀ, ਦਿਹਾੜੀ ਮਜ਼ਦੂਰੀ ਕਰਦਾ, ਸਬਜ਼ੀ ਦੀ ਰੇਹੜੀ ਵਗੈਰਾ ਲਾਉਂਦਾ ਜੀ। ਹਾਂਜੀ। ਮ੍ਰਿਤਕ ਬੱਚੇ ਕਿਹੜੇ ਕਿਹੜੇ ਸੀਗੇ ਜੀ? ਮ੍ਰਿਤਕ ਬੱਚੇ ਦਾ ਇੱਕ ਤਾਂ ਨਾਮ ਤਾਂ ਮੋਨੂ ਹੈ ਜੀ, ਮਨੂ, ਇੱਕ ਦਾ ਨਾਮ ਸੀ ਸ਼ਾਇਦ ਜਸ਼ਨਪ੍ਰੀਤ। ਦੋਨੇ ਭਰਾ ਸੀ? ਦੋਨੇ ਸਕੇ ਭਰਾ ਜੀ। ਹਾਂਜੀ।